जगह जगह ते ना रस्ते बंद किए पे इन्होंने, क्योंकि जिवें मैं पहला दसिया ना स्नो स्टॉर्म आए आ कई जगह ते। इत्थे स्नो स्टॉर्म तो नहीं आया पर ਉਹਦਾ असर देखने ਨੂੰ ਜ਼ਰੂਰ मिलिया। पिछे एक्सीडेंट होया ਸੀਗਾ ਉਹਦੇ ਕਰਕੇ ਆਹ ਇੱਕ ਆ ਜਿਹੜੇ ਆਸੇ ਪਾਸੇ ਘਰ ਆ ਇਹਨਾਂ ਨੂੰ ਵਿਚਾਰਿਆਂ ਨੂੰ ਸਭ ਤੋਂ ਜ਼ਿਆਦਾ ਔਖਾ। ਹੁਣ ਜਿਵੇਂ ਉਹ ਬੰਦਾ ਗੱਡੀ ਅੰਦਰ ਲਾ ਰਿਹਾ, ਉਹ ਸਾਹਮਣੇ ਦੇਖੋ ਕਾਲੀ ਵੈਨ ਦੇ ਅੱਗੇ ਰਾਈਟ ਸਾਈਡ ਤੇ, ਉਹਨੂੰ ਸਭ ਤੋਂ ਜ਼ਿਆਦਾ ਔਖਾ ਬਾਹਰ ਕੱਢਣੀ ਵੀ ਤੇ ਅੰਦਰ ਲਾਉਣੀ ਵੀ। ਤੇ ਉਹਦੇ ਕਰਕੇ ਸਾਰਾ ਫਿਰ ਟ੍ਰੈਫਿਕ ਅਪਸੈਟ ਹੁੰਦਾ। ਪਰ ਇਹੀ ਲਾਈਫ ਹੈ ਇੱਥੋਂ ਦੀ, ਸਿਸਟਮ ਦੇ ਨਾਲ ਹੀ ਚੱਲਣਾ ਪੈਂਦਾ। ਲੈ ਭਰਾਵਾ ਹੁਣ ਟਰੱਕ ਵੀ ਤੁਰ ਪਿਆ।